चकदे टीवी देख रहे सारे दर्शकों का स्वागत है। देश विदेश दी खबरां लैके मैं हाँ गुरविंदर संधु। मारदे नज़र हुण तक दीआं सुरखियां ते बंगलादेश दौरे ते होया प्रधानमंत्री नरेंद्र मोदी का जबरदस्त विरोध। पुलिस के प्रदर्शनकारियों विच चली गोली, पंज दी होई मौत। किसानों ने मलोड च भाजपा आगू नूं नंगा कर चाड़िया कोटापा। किसानों के इस वतीरे ते खड़े हो रहे सवाल। भाजपा के नामी लीडर चिन्मयानंद नूं अदालत तो मिली वड्डी राहत। रेप मामले विच अदालत ने किया साबका केंद्रीय मंत्री नूं बरी। सुमेध सैनी नूं अदालत की फटकार, नहीं चलिया साबका पंजाब पुलिस मुखी का कोई भी बहाना। कैप्टन वालों 11 तो 12 बजे तक मौन दे दिते गए सद्दे तो लोग खफा, नहीं मिलिया भरपूर समर्थन कैप्टन दे। हुण खबरां विस्थार नाल। बंगलादेश दौरे ते ढाका गए प्रधानमंत्री नरेंद्र मोदी का बंगलादेश विच वड्डे पद्धर ते विरोध देखण नूं मिलिया। इस दौरान प्रदर्शनकारियां अते पुलिस विचकार झड़प भी हो गई, जिस विच पंज प्रदर्शनकारियां दे मारे जाण दी खबर है। दौरे दौरान प्रधानमंत्री नरेंद्र मोदी ने कहा कि बंगलादेश की आज़ादी लई उह जेल भी गए सन। इस मौके उन्हां इंदिरा गांधी का भी जिक्र किया। मेरी उम्र 20-22 साल रही होगी जब मैंने और मेरे कई साथियों ने बांग्लादेश के लोगों की आजादी के लिए सत्याग्रह किया था। बंगलादेश की आज़ादी के 50 साल समागम में शामिल होने लई प्रधानमंत्री नरेंद्र मोदी बंगलादेश की राजधानी ढाका पहुंचे, जिथे पीएम मोदी नूं बंगलादेशियों के विरोध प्रदर्शन का भी सामना करना पिया। विरोध प्रदर्शन दौरान पुलिस के प्रदर्शनकारी आपस में भिड़ गए। मीडिया रिपोर्टों मुताबक पुलिस नूं कार्रवाई करते हुए गोली चलानी पई, जिस विच घट्टो घट 5 लोगों की मौत हो गई। देखो झड़प दीआं कुछ तस्वीरां। उधर संबोधन दौरान प्रधानमंत्री नरेंद्र मोदी ने कहा कि बंगलादेश नूं बनाउण विच इंदिरा गांधी का योगदान भुलिया नहीं जा सकता। इस मौके प्रधानमंत्री नरेंद्र मोदी ने कहा कि जदों वह 20-22 साल के सन तो उन्हां वल्लों बंगलादेश की आज़ादी लई सत्याग्रह किया गया, जिसके समर्थन विच उन्हां अपनी गिरफ्तारी भी दित्ती ते जेल भी गए सन। बांग्लादेश के मेरे भाई और बहनों, यहां की नौजवान पीढ़ी को मैं एक और बात याद कराना चाहूंगा और बड़े गर्व के साथ याद दिलाना चाहता हूं। बांग्लादेश की आजादी के लिए संघर्ष में, उस संघर्ष में शामिल होना मेरे जीवन के भी पहले आंदोलनों में से एक था।
मेरी उम्र 20-22 साल रही होगी जब मैंने और मेरे कई साथियों ने बांग्लादेश के लोगों की आजादी के लिए सत्याग्रह किया था। बांग्लादेश की आजादी के समर्थन में तब मैंने गिरफ्तारी भी दी थी और जेल जाने का अवसर भी आया था। यानी बांग्लादेश की आजादी के लिए जितनी तड़प इधर थी उतनी ही तड़प उधर भी थी। यहां पाकिस्तान की सेना ने जो जघन्य अपराध और अत्याचार किए वो तस्वीरें विचलित करती थी, कई दिन तक सोने नहीं देती थी। गोविंद हल्दर जी ने कहा था, एक शागोर रक्तेर बिनिमये बांग्लार स्वाधीनता आनले जारा आमरा तोमादेर भूलबोना, आमरा तोमादेर भूलबोना। यानी जिन्होंने अपने रक्त के सागर से बांग्लादेश को आजादी दिलाई हम उन्हें भूलेंगे नहीं। मंदभागी खबर मलोड़ तो है जिथे भाजपा का विरोध करते करते किसान अजिहियां हरकतों से उतर आए कि भाजपा के आगू नू नंगा करके कुटापा चाड़िया। पिछले करीब 6 महीने तो वध वक्त हो चुका है जदों के किसान प्रदर्शन कर रहे हैं, पर अजिहे विच पहली बार अजिही मंदभागी घटना सामने आई है। विरोध जायज है पर विरोध के इस तरीके से सवाल खड़े हो रहे हैं। तस्वीरां मलोटदियां ने जिथे भाजपा आगूआं दा विरोध इस पद्धर ते चला गया कि वड्डी गिनती च इकट्ठे होए किसानां दे हजूम ने भाजपा आगूआं नूं मूहरे लगा लिया। किसानां दी तादाद इन्नी सी कि पुलिस दी नफरी दी इक ना चली। देखते ही देखते किसानां ने भाजपा आगू अरुण नारंग दे कपड़े पाड़ दित्ते ते जम के कुटमार कीती। पुलिस ने बड़ी मुश्किल नाल विधायक नूं मौके तो कढ के भाजपा आगू सतीश असीजा की दुकान च बंद कर शटर सुट दिता। वड्डी गिनती च इकट्ठे होए हजूम ने भाजपा के आगू अरुण नारंग नूं अल्फ नंगा कर दिता ते जम के कुटमार करते हुए नारेबाजी की। खेती कानूनों खिलाफ पिछले 4 महीने तो किसान दिल्ली विच प्रदर्शन कर रहे ने। अजिहे च किसानां दा गुस्सा अज उबाल खा गया। सबर दे सारे बन्न टुट गए ते सारा गुस्सा भाजपा आगू ते कढ दिता। पर किसानां वल्लों भाजपा आगू नाल कीते गए इस वतीरे दी चौतरफा निखेधी हो रही है। डेमोक्रेसी च प्रदर्शन करन दा सब नूं हक है, पर अजिहे विरोध ते सवाल खड़े हुंदे ने कि इस नूं किसी पास्यों भी जायज़ नहीं ठहराया जा सकता। तुहानू दस दिंदे हाँ कि भाजपा के अबोहर तो विधायक अरुण नारंग ते राजेश पठेला गोरा कैप्टन अमरिंदर सिंह दे 4 साल कार्यकाल पूरे होने संबंध च प्रेस कॉन्फ्रेंस करन लई मलोट गए सन, जिथे पहलां तो मौजूद किसानों ने कालियां झंडियां दिखा नारेबाजी की अते वापस मुड़ते हुए भाजपा आगूआं नूं घेर लिया। भाजपा लीडर ते होए हमले तो बाद हरजीत गरेवाल ने की कहा सुनो। मेरा यह कहना कि दुनिया का सब तो बड़ा लोकतंत्र
कि लोकतंत्र का कहना है कि कोई अपनी गल भी नहीं कह सकता शांतमय तरीके नाल। और ये पंजाब के अंदर पिछले चार पाँच महीनों तो प्रैक्टिस चल रही है। कोई तो पोलीटिकल पार्टियां वाले भी ग्लोरीफाई करते हैं कि भाई बीजेपी वाले पिंडा च नहीं बन देना, और ये इन सारिया चीज़ों का सामना इन्हों करना पैना लोकतंत्र च, और खुश होंगे इस गलते। बीजेपी का कुछ नहीं बिगड़ना, बीजेपी तो संघर्षशील पार्टी है और दुनिया का सब तो बड़ा राजनीतिक दल है डेमोक्रेसी च, और साड़ी मैंबरशिप सब तो ज़्यादा। और ये जिहड़ा ये काम हुण कर रहे हैं ये कैप्टन अमरिंदर सिंह राजधर्म का पालन नहीं कर रहे, उन्होंने राजधर्म का पालन करना चाहिए। और उन्होंने ये जिहड़ा साढ़े वर्करा ते हमले हो रहे हैं, गवर्नमेंट स्पॉन्सर्ड हो रहे हैं, और ये कांग्रेस ते अकाली दल और आम आदमी पार्टियां नूं इन्हां नूं भी अज तक साडा विरोध करन लई सामने नहीं सामना कर पा रहे सी, इन्हां दी स्ट्रेंथ नहीं सी। तो हुण इन्हां नूं किसान दा मोढा लभ गया, उसनूं लभ के ये एक्सप्लॉयट कर रहे हैं। किसान दे हित दी कोई गल नहीं है, कोई लड़ाई नहीं है। मेरी इन्हां नूं यही प्रार्थना कि किसान दे हित च कम करन, और ये सारियां सरकार सारियां ही गल्लां मन्नण नूं तैयार है, पर ये अंदोलन समाप्ति दी ओर नहीं लैके जाना चाहुंदे। जानबुझ के इसनूं चला रहे हैं। आ चार पंज कम्युनिस्ट जिहड़े आ ये अलग हो जाण तां एक मिनट च ये अंदोलन समाप्ति दी ओर चला जाएगा। उन्हां दी मंशा नहीं है इहनूं रद्द करवाउण दी और खत्म करन दी, और मैं ये समझदा कि ये इन्हां नूं किसी भी हालत च अंदोलन नूं समाप्ति दी ओर लैके जाना चाहिए। पंजाब च अमन शांति स्थापित करना सरकार दा धर्म करम। ਗਰੇਵਾਲ ਸਾਹਿਬ, ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਤੁਹਾਡਾ ਵਿਰੋਧ ਹੋ ਰਿਹਾ ਜੀ, ਲੱਗਦਾ ਨਹੀਂ ਕਿ ਚੋਣਾਂ ਵੀ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ ਤੁਹਾਨੂੰ ਪਿੰਡਾਂ 'ਚ ਨਹੀਂ ਵੜ ਦਿੱਤਾ ਜਾ ਰਿਹਾ, ਇਹਨਾਂ ਇਸ ਮਾਮਲੇ ਨੂੰ ਜਲਦ ਤੋਂ ਜਲਦ ਨਿਪਟਾਉਣਾ ਚਾਹੀਦਾ ਉੱਪਰ ਗੱਲ ਕਰਕੇ? ਦੇਖੋ, ਇਹ ਕਾਨੂੰਨ ਤਾਂ ਨਹੀਂ ਰੱਦ ਹੋਣੇ, ਉਹ ਉਹਨਾਂ ਨੂੰ ਦੱਸਤਾ, ਪਰ ਕਾਨੂੰਨਾਂ 'ਚ ਜੋ ਸੁਧਾਰ ਕਰਨੇ ਆ, ਜੋ ਜੋ ਅਮੈਂਡਮੈਂਟਸ ਕਰਨੀਆਂ ਨੇ, ਉਹ ਕਰਨ ਨੂੰ ਤਿਆਰ। ਉਹ ਸਰਕਾਰ ਨੇ ਇਹਨਾਂ ਨੂੰ ਕਹਿਤਾ ਸੀ, ਪਹਿਲਾਂ ਵੀ ਹੋ ਗਿਆ ਸੀ, ਪਰ ਇਹ ਜਿਹੜੇ ਐਵੇਂ ਜਿੱਦ ਕਰ ਰਹੇ ਆ, ਖਾਮ ਖਾਦੀ ਹੋਰ ਕੁਛ ਨਹੀਂ ਹੈ। ਇਹ ਕੁਛ ਲੋਕ ਜਿਹੜੇ ਕਮਿਊਨਿਸਟ ਨੇ ਨਾ, ਉਹ ਜਿੱਥੇ ਝੰਡਾ ਲਾਉਂਦੇ ਆ ਉਹ ਫੈਕਟਰੀ ਬੰਦ ਕਰਾ ਕੇ ਜਾਂਦੇ ਆ, ਕਿਸਾਨ ਦਾ ਨੁਕਸਾਨ ਕਰਕੇ ਜਾਣਗੇ। ਚਾਰ ਪੰਜ ਸੱਤ ਕਮਿਊਨਿਸਟ ਨੇ, ਬਾਕੀ ਸਾਰੇ ਜਿਹੜੇ ਕਿਸਾਨ ਸੰਗਠਨ ਆ ਉਹ ਮੰਨ ਰਹੇ ਆ। ਅਰੁਣਾ ਰੰਗ ਹੋਰਾਂ ਨਾਲ ਤੁਹਾਡੀ ਗੱਲ ਹੋਈ ਜੀ, ਕੀ ਕਹਿਣਾ ਉਹਨਾਂ ਦਾ, ਹੌਸਲਾ ਕਿਵੇਂ ਆ ਜੀ ਉਹਨਾਂ ਦਾ, ਅਤੇ ਤੁਸੀਂ ਕੀ ਗੱਲ ਕੀਤੀ ਉਹਨਾਂ ਨਾਲ? ਨਹੀਂ, ਹੌਸਲਾ ਬਰਾਬਰ ਆ, ਐਸੀ ਕੋਈ ਗੱਲ ਨਹੀਂ ਹੈ। ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਇਹ ਜਿਹੜਾ ਹੋਇਆ ਇਹ ਤਾਂ ਇੱਕ ਤਰ੍ਹਾਂ ਨਾਲ ਲੋਕਤੰਤਰ 'ਤੇ ਹਮਲਾ, ਔਰ ਚੁਣੇ ਹੋਏ ਵਿਧਾਇਕਾਂ 'ਤੇ ਇਸ ਤਰ੍ਹਾਂ ਹੋਣਾ, ਮੈਂ ਸਮਝਦਾ ਇਹ ਹੋਰ ਖਤਰਨਾਕ ਤਰੀਕਾ ਜਿਹੜਾ ਚੱਲ ਪਿਆ ਪੰਜਾਬ ਦੇ ਅੰਦਰ। ਉਹਨਾਂ 'ਤੇ ਸਾਡੀ ਮੰਗ ਆ ਕਿ ਮੁਕੱਦਮੇ ਦਰਜ ਹੋਣੇ ਚਾਹੀਦੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ। ਪਾਰਟੀ ਲਾਈਨ ਤੋਂ ਹਟ ਕੇ ਇਸ ਦੀ ਨਿੰਦਾ ਕਰਨੀ ਚਾਹੀਦੀ ਆ, ਸਾਰੇ ਲੋਕਾਂ ਨੂੰ ਨਿੰਦਾ ਕਰਨੀ ਚਾਹੀਦੀ ਆ। ਮੈਂ ਪੁੱਛਦਾ ਕਿ ਹਿਊਮਨ ਰਾਈਟਸ ਐਕਟੀਵਿਸਟ ਕਿੱਥੇ ਚਲੇ ਜਾਂਦੇ ਨੇ, ਉਹਨਾਂ ਦੀਆਂ ਦੋ ਪਰਿਭਾਸ਼ਾ ਕਿਉਂ ਨੇ? ਸਾਡੇ ਕਾਰਿਆਕਰਤਾ ਲਈ, ਸਾਡੇ ਵਿਧਾਇਕਾਂ ਲਈ ਅਲੱਗ ਪਰਿਭਾਸ਼ਾ, ਔਰ ਦੂਜਿਆਂ ਪੂਰੀ ਦੁਨੀਆ ਲਈ ਅਲੱਗ ਪਰਿਭਾਸ਼ਾ। ਕਿਸ ਤਰ੍ਹਾਂ ਉਹ ਸ਼ੋਰ ਮਚਾਉਂਦੇ ਨੇ? ਇਹ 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 ਜਿਹੜਾ ਹੈਗਾ ਮਾਨਵਾਧਿਕਾਰਾਂ ਦਾ ਹਨਨ ਨਹੀਂ ਹੋ ਰਿਹਾ? ਸਾਨੂੰ ਗੱਲ ਨਹੀਂ ਕਹਿਣ ਦਿੱਤੀ ਜਾ ਰਹੀ, ਸਾਨੂੰ ਘੁੰਮਣ ਨਹੀਂ ਦਿੱਤਾ ਜਾ ਰਿਹਾ, ਸਾਡੇ 'ਤੇ ਹਮਲੇ ਹੋ ਰਹੇ ਆ, ਕੀ ਹੋ ਰਿਹਾ ਪੰਜਾਬ ਦੇ ਅੰਦਰ? ਆਉਣ ਵਾਲੇ ਸਮੇਂ ਦੇ ਵਿੱਚ ਜੀ ਇਹਨਾਂ ਪ੍ਰੈਸ ਕਾਨਫਰੰਸਾਂ ਦਾ ਸਿਲਸਿਲਾ ਰੋਕਿਆ ਜਾਵੇਗਾ ਜਾਂ ਇਸੇ ਤਰ੍ਹਾਂ ਜਾਰੀ ਰਹੇਗਾ ਇਸ ਵਿਰੋਧ ਦੇ ਬਾਵਜੂਦ? ਸਾਡੀ ਐਕਟੀਵਿਟੀ ਇਸੇ ਤਰ੍ਹਾਂ ਚੱਲਣੀ ਹੈ ਔਰ ਅੱਗੇ ਹੋਰ ਵਧਣੀ ਹੈ। ਅਸੀਂ ਡਿਸਟ੍ਰਿਕਟ ਹੈੱਡਕੁਆਰਟਰਾਂ 'ਤੇ ਜਾ ਕੇ ਮੀਟਿੰਗਾਂ ਵੀ ਕਰਨੀਆਂ ਨੇ, ਸਭ ਕੁਛ ਕਰਨਾ, ਔਰ ਸਾਰੀ ਜਗ੍ਹਾ ਪਾਰਟੀ ਚੱਲੂਗੀ। ਐਸਾ ਕੋਈ ਗੱਲ ਨਹੀਂ ਹੈ, ਇਹ ਗੁੰਡਾ ਗਰੋਹਾਂ ਦਾ ਕੰਮ ਨਹੀਂ ਚੱਲਣ ਵਾਲਾ, ਇਹ ਗੁੰਡਾ ਗਰੋਹਾਂ ਦਾ ਕੰਮ ਰੁਕਣਾ ਹੈਗਾ। ਇਸ ਨੂੰ ਠੱਲ ਪਾਵਾਂਗੇ, ਅਸੀਂ ਆਪਣੇ 'ਤੇ ਜ਼ੁਲਮ ਸਹਿ ਕੇ ਵੀ ਪਾਵਾਂਗੇ, ਅਤੇ ਇਸ ਲਈ ਇਹਨਾਂ ਦੀ ਆਖਰ ਇਹਨਾਂ ਨੂੰ ਸ਼ਿਕਸ਼ ਦੇਵਾਂਗੇ। ਪੰਜਾਬ ਦੇ ਹਾਲਾਤ ਵਿਗਾੜਨ ਦੀ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ, ਕਾਂਗਰਸ ਇਹਨਾਂ ਦੇ ਨਾਲ ਮਿਲ ਕੇ ਕਰ ਰਹੀ। ਭਾਜਪਾ ਦੇ ਇੱਕ ਨਾਮੀ ਲੀਡਰ ਅਤੇ ਸਾਬਕਾ ਕੇਂਦਰੀ ਮੰਤਰੀ ਸਵਾਮੀ ਚਿਨਮਯਾਨੰਦ ਨੂੰ ਕੋਰਟ ਨੇ ਰੇਪ ਕੇਸ ਮਾਮਲੇ ਵਿੱਚ ਬਰੀ ਕਰ ਦਿੱਤਾ ਹੈ। ਮਾਮਲਾ ਤਕਰੀਬਨ 2 ਸਾਲ ਪਹਿਲਾਂ ਦਾ ਹੈ, ਜਦੋਂ ਵਕਾਲਤ ਦੀ ਪੜ੍ਹਾਈ ਕਰ ਰਹੀ ਇੱਕ ਵਿਦਿਆਰਥਣ ਨੇ ਚਿਨਮਯਾਨੰਦ 'ਤੇ ਯੌਨ ਸ਼ੋਸ਼ਣ ਕਰਨ ਦਾ ਦੋਸ਼ ਲਗਾਇਆ ਸੀ। ਸਾਬਕਾ ਕੇਂਦਰੀ ਮੰਤਰੀ ਸਵਾਮੀ ਚਿਨਮਯਾਨੰਦ ਨੂੰ MP MLA ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। ਖਬਰ ਹੈ ਕਿ ਸਵਾਮੀ ਚਿਨਮਯਾਨੰਦ ਨੂੰ ਰੇਪ ਮਾਮਲੇ ਵਿੱਚ ਬਰੀ ਕਰ ਦਿੱਤਾ ਗਿਆ। ਮਾਮਲਾ ਕਰੀਬ 2 ਸਾਲ ਪਹਿਲਾਂ ਦਾ ਹੈ, ਜਦੋਂ ਸ਼ਾਹਜਹਾਂਪੁਰ ਵਿੱਚ ਚਿਨਮਯਾਨੰਦ ਦੇ ਟਰੱਸਟ ਵੱਲੋਂ ਚਲਾਏ ਜਾਣ ਵਾਲੇ ਕਾਲਜ ਵਿੱਚ ਵਕਾਲਤ ਦੀ ਪੜ੍ਹਾਈ ਕਰ ਰਹੀ ਇੱਕ ਵਿਦਿਆਰਥਣ ਨੇ ਚਿਨਮਯਾਨੰਦ 'ਤੇ ਯੌਨ ਸ਼ੋਸ਼ਣ ਕਰਨ ਦਾ ਦੋਸ਼ ਲਗਾਇਆ ਸੀ।
ਇਲਜ਼ਾਮਾਂ ਤੋਂ ਬਾਅਦ ਪੁਲਿਸ ਨੇ ਚਿਨਮਿਆਨੰਦ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਇਸ ਮਾਮਲੇ ਦੀ ਜਾਂਚ ਚੱਲ ਰਹੀ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਵਿਦਿਆਰਥਣ ਤੇ ਉਸ ਦੇ ਦੋਸਤ ਵੱਲੋਂ ਚਿਨਮਿਆਨੰਦ ਨੂੰ ਕਾਫੀ ਸਮੇਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀ ਜਿਸ ਤੋਂ ਬਾਅਦ ਚਿਨਮਿਆਨੰਦ ਦੀ ਸ਼ਿਕਾਇਤ ਤੇ ਵਿਦਿਆਰਥਣ ਤੇ ਉਸ ਦੇ ਸਾਥੀ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜੋ ਮਾਮਲਾ ਵੱਖਰੇ ਤੌਰ ਤੇ ਹੁਣ ਤੱਕ ਚੱਲ ਰਿਹਾ ਸੀ। ਹੁਣ ਇਸ ਮਾਮਲੇ 'ਚ MP MLA ਕੋਰਟ ਨੇ ਚਿਨਮਿਆਨੰਦ ਨੂੰ ਬਰੀ ਕਰ ਦਿੱਤਾ ਹੈ, ਨਾਲ ਹੀ ਬਲੈਕਮੇਲ ਕਰਨ ਦੇ ਮਾਮਲੇ ਵਿੱਚ ਪੀੜਤਾ ਤੇ ਉਸ ਦੇ ਸਾਥੀ ਨੂੰ ਵੀ ਬਰੀ ਕਰ ਦਿੱਤਾ ਗਿਆ। ਬਲੈਕਮੇਲ ਮਾਮਲੇ ਦੇ ਸਾਰੇ ਮੁਲਜ਼ਮਾਂ ਨੂੰ ਕੋਰਟ ਨੇ ਦੋਸ਼ ਮੁਕਤ ਕਰ ਦਿੱਤਾ ਹੈ। ਪੰਜਾਬ ਦੇ ਸਾਬਕਾ ਪੰਜਾਬ ਪੁਲਿਸ ਮੁਖੀ ਸੁਮੇਧ ਸੈਣੀ ਨੂੰ ਅਦਾਲਤ ਵੱਲੋਂ ਅੱਜ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਅਦਾਲਤ ਨੇ ਸ਼ੁੱਕਰਵਾਰ ਨੂੰ ਅਦਾਲਤ ਵਿੱਚ ਨਿੱਜੀ ਤੌਰ 'ਤੇ ਪੇਸ਼ ਹੋਣ ਲਈ ਛੋਟ ਨਹੀਂ ਦਿੱਤੀ। ਜੁਡੀਸ਼ੀਅਲ ਮੈਜਿਸਟ੍ਰੇਟ ਏਕਤਾ ਉੱਪਲ ਦੀ ਅਦਾਲਤ ਨੇ ਕਿਹਾ ਕਿ ਹੁਣ ਤੱਕ ਇਸ ਮਾਮਲੇ ਵਿੱਚ ਸੁਮੇਧ ਸੈਣੀ ਇੱਕ ਵਾਰ ਵੀ ਅਦਾਲਤ ਵਿੱਚ ਪੇਸ਼ ਨਹੀਂ ਹੋਏ ਨੇ। ਸਾਬਕਾ ਪੁਲਿਸ ਮੁਖੀ ਦੇ ਵਕੀਲ ਨੇ ਦਲੀਲ ਦਿੱਤੀ ਕਿ ਸੁਮੇਧ ਸੈਣੀ ਡਾਕਟਰੀ ਕਾਰਨਾਂ ਕਰਕੇ ਪੇਸ਼ ਨਹੀਂ ਹੋ ਸਕੇ। ਉਹਨਾਂ ਕਿਹਾ ਕਿ ਸਾਬਕਾ ਪੁਲਿਸ ਮੁਖੀ ਦਾ ਇਲਾਜ ਨਵੀਂ ਦਿੱਲੀ ਸਥਿਤ ਇੱਕ ਹਸਪਤਾਲ ਵਿੱਚ ਚੱਲ ਰਿਹਾ ਹੈ। ਡਾਕਟਰੀ ਆਧਾਰ 'ਤੇ ਸੈਣੀ ਨੂੰ ਛੋਟ ਤੋਂ ਇਨਕਾਰ ਕਰਦਿਆਂ ਏਕਤਾ ਉੱਪਲ ਦੀ ਅਦਾਲਤ ਨੇ ਕਿਹਾ ਕਿ ਸੈਣੀ ਇਸ ਮਾਮਲੇ 'ਚ ਹੁਣ ਤੱਕ ਇੱਕ ਵਾਰ ਵੀ ਅਦਾਲਤ 'ਚ ਪੇਸ਼ ਨਹੀਂ ਹੋਏ। ਉਹਨਾਂ ਕਿਹਾ ਕਿ ਵਕੀਲ ਜਾਂ ਕਿਸੇ ਹੋਰ ਦੇ ਜ਼ਰੀਏ ਪੇਸ਼ੀ ਨਹੀਂ ਹੋ ਸਕਦੀ। ਆਪਣੇ ਆਦੇਸ਼ ਵਿੱਚ ਅਦਾਲਤ ਨੇ ਅਹਿਲਮਦ ਰਿਪੋਰਟ ਮੁਤਾਬਕ ਕਿਹਾ ਕਿ ਸਾਬਕਾ DGP ਦੇ ਸੁਰੱਖਿਆ ਅਧਿਕਾਰੀ ਨੇ ਅਦਾਲਤ ਦੇ ਸੰਮਨ ਦੇਣ ਵਾਲੇ ਅਧਿਕਾਰੀ ਨੂੰ ਸੈਣੀ ਨੂੰ ਮਿਲਣ ਤੋਂ ਰੋਕਿਆ ਸੀ, ਇਸ ਲਈ ਸੰਮਨ ਉਸ ਦੇ ਘਰ ਦੇ ਬਾਹਰ ਚਿਪਕਾ ਦਿੱਤਾ ਗਿਆ ਸੀ। ਜਦੋਂ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਦੇ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਕਿ ਸਾਬਕਾ DGP ਜਾਣਬੁੱਝ ਕੇ ਸੰਮਨ ਤੋਂ ਭੱਜ ਰਿਹਾ ਸੀ ਅਤੇ ਅਦਾਲਤ ਵਿੱਚ ਚੱਲ ਰਹੀ ਕਾਰਵਾਈ ਬਾਰੇ ਪੂਰੀ ਤਰ੍ਹਾਂ ਜਾਣੂ ਸੀ। ਅਦਾਲਤ ਨੇ ਕਿਹਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੌਜੂਦਾ FIR ਵਿੱਚ 22 ਮਾਰਚ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ 'ਤੇ ਰੋਕ ਲਗਾ ਦਿੱਤੀ ਹੈ। ਫਿਰ ਹਾਈ ਕੋਰਟ ਦੇ ਤਾਜ਼ਾ ਆਦੇਸ਼ ਨੂੰ ਦੇਖਦਿਆਂ ਪਿਛਲੇ ਹੁਕਮ ਨੂੰ ਸੋਧਿਆ ਜਿਸ ਮੁਤਾਬਕ ਸਿਰਫ ਦੋਸ਼ੀ ਦੀ ਗ੍ਰਿਫਤਾਰੀ 'ਤੇ ਰੋਕ ਲਗਾਈ ਗਈ ਹੈ। ਹਾਲਾਂਕਿ ਸਰਕਾਰੀ ਵਕੀਲ ਨੂੰ ਕਾਨੂੰਨ ਮੁਤਾਬਕ ਇਸ ਮਾਮਲੇ ਨੂੰ ਅੱਗੇ ਵਧਾਉਣ ਦੀ ਆਜ਼ਾਦੀ ਦਿੱਤੀ ਗਈ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਆਹਵਾਨ 'ਤੇ ਅੱਜ ਸੂਬੇ ਵਿੱਚ 11 ਵਜੇ ਤੋਂ 12 ਵਜੇ ਤੱਕ ਮੌਨ ਰੱਖਿਆ ਗਿਆ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਅਪੀਲ ਕੀਤੀ ਸੀ ਕਿ ਕੋਰੋਨਾ ਦੌਰਾਨ ਹੋਈਆਂ ਮੌਤਾਂ ਨੂੰ ਸ਼ਰਧਾਂਜਲੀ ਦੇਣ ਲਈ 1 ਘੰਟੇ ਦਾ ਮੌਨ ਰੱਖਿਆ ਜਾਵੇ। ਹਰ ਸ਼ਨੀਵਾਰ ਰੱਖਿਆ ਜਾਵੇ ਇਹ ਮੌਨ, ਜਿਸ ਦਾ ਅਸਰ ਪੰਜਾਬੀਆਂ 'ਤੇ ਕਿੰਨਾ ਕੁ ਪਿਆ ਆਓ ਦੇਖਦੇ ਹਾਂ। ਤੁਸੀਂ ਚੱਕ ਦੇ TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਆਹਵਾਨ 'ਤੇ ਅੱਜ ਸਵੇਰੇ 11 ਵਜੇ ਤੋਂ ਦੁਪਹਿਰ 12 ਵਜੇ ਤੱਕ ਬੰਦ ਰਿਹਾ। ਸੜਕੀ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਮੇਨ ਹਾਈਵੇ, ਸਟੇਟ ਹਾਈਵੇ ਅਤੇ ਨੈਸ਼ਨਲ ਹਾਈਵੇ ਛੱਡ ਕੇ ਜਿਹੜੇ ਲੋਕਲ ਰਸਤੇ ਨੇ ਉਹ ਪੂਰੀ ਤਰ੍ਹਾਂ ਅੱਜ ਬੰਦ ਰਹੇ। ਲੋਕ ਆਪੋ ਆਪਣੇ ਘਰਾਂ ਦੇ ਵਿੱਚ ਰਹੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਲੋਕ 11 ਵਜੇ ਤੋਂ 12 ਵਜੇ ਦੇ ਵਿਚਕਾਰ ਘਰੋਂ ਬਾਹਰ ਨਾ ਨਿਕਲਣ। ਕੋਰੋਨਾ ਵਾਇਰਸ ਦੇ ਚੱਲਦੇ ਇਹ ਫੈਸਲਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੁਣਾਇਆ ਸੀਗਾ। ਕੋਰੋਨਾ ਵਾਇਰਸ ਦੇ ਵੱਧਦੇ ਮਾਮਲਿਆਂ ਨੂੰ ਲੈ ਕੇ ਮੁੱਖ ਮੰਤਰੀ ਨੇ ਚਿੰਤਾ ਜ਼ਾਹਿਰ ਕੀਤੀ। ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਮੌਨ ਧਾਰਨ ਕਰਨ ਅਤੇ 1 ਘੰਟੇ ਦਾ ਇਹ ਮੌਨ ਜਿਹੜਾ ਹੈ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਹੋਵੇਗੀ, ਉਹਨਾਂ ਕੋਰੋਨਾ ਵਾਇਰਸ ਪੀੜਤਾਂ ਦੀ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਲਈ ਇੱਕ ਸ਼ਰਧਾਂਜਲੀ ਹੋਵੇਗੀ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੀਆਂ ਨੇ। ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਦੋਂ 11 ਤੋਂ 12 ਵਜੇ ਦੇ ਵਿਚਕਾਰ ਬੰਦ ਰਿਹਾ ਤਾਂ ਉਸ ਸਮੇਂ ਅੰਮ੍ਰਿਤਸਰ ਦੇ ਵਿੱਚ ਕੀ ਹਾਲਾਤ ਸੀਗੇ, ਆਮ ਲੋਕਾਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਜਿਹੜੇ ਉਸ ਵਕਤ ਘਰੋਂ ਬਾਹਰ ਨਿਕਲੇ ਸਨ। ਕੀ ਕੁਛ ਕਿਹਾ ਉਹਨਾਂ, ਆਓ ਦੇਖਦੇ ਹਾਂ। ਬੰਦ ਦਾ ਗਰੀਬ ਦਾ ਕੀ ਹੈ, ਕੰਮ ਕਰੋਗਾ ਫਿਰ ਕੁਛ ਆਪਣੇ ਲਈ ਕਮਾ ਕੇ ਲਿਆਓਗਾ, ਬੰਦ ਨਾਲ ਕੀ ਹੋਏਗਾ, ਕੁਛ ਨਹੀਂ ਹੋ ਸਕਦਾ। ਦਿਹਾੜੀ ਮਜ਼ਦੂਰੀ ਕਰਾਂਗੇ ਫਿਰ ਅਸੀਂ ਗਰੀਬ ਬੰਦੇ, ਪਰੇਸ਼ਾਨੀ ਜੜਾ ਹੈ। ਗਰੀਬ ਆਦਮੀ ਭਾਅ ਜੀ ਕੁਛ ਕਰ ਨਹੀਂ ਸਕਦਾ, ਕੰਮ ਕਰੇਗਾ ਫਿਰ ਕੁਛ ਕਰ ਸਕਦਾ, ਬੰਦੇ ਨਾਲ ਕੁਛ ਹੱਲ ਨਹੀਂ ਹੈ। ਬੜੇ ਲੋਕਾਂ ਦਾ ਹੱਲ ਹੈ, ਨੇਤਾ ਲੋਕਾਂ ਦਾ ਹੱਲ ਹੈ, ਗਰੀਬ ਦਾ ਕੋਈ ਹੱਲ ਨਹੀਂ ਹੈ ਬੰਦੇ ਨਾਲ। ਉਹ ਨਹੀਂ, ਬੰਦ ਜਦੋਂ ਹੋਣਾ ਸੀ ਉਦੋਂ ਹੋ ਗਿਆ, ਹੁਣ ਬੰਦ ਕਰ ਕੀ ਕਿੰਨੇ ਦਿਨ ਰਹੂਗਾ ਬੰਦਾ, ਬੰਦ ਕੀ ਕਰੇਗਾ, ਕੁਛ ਨਹੀਂ ਹੋ ਸਕਦਾ। ਮੇਰਾ ਗੰਭੀਰ ਸਿੰਘ।
ਨਾ ਹੁੰਦੀ ਹੈ, ਇੱਦਾਂ ਬੰਦ ਕਰਕੇ ਥੋੜ੍ਹਾ ਗੱਲ ਹੁੰਦੀ ਹੈ। ਕੋਈ ਕਾਲਜ ਜਾ ਰਿਹਾ, ਕੋਈ ਜੋਬ 'ਤੇ ਜਾ ਰਿਹਾ, ਠੀਕ ਹੈ, ਕਿਸੇ ਬਿਮਾਰ ਹੈਗਾ, ਕਿਸੇ ਨੇ ਦਵਾਈ ਲੈਣ ਜਾਣਾ, ਇੱਕ ਘੰਟੇ ਨਾਲ ਸ਼ਰਧਾਂਜਲੀ ਦਿਲੋਂ ਹੁੰਦੀ ਹੈ ਨਾ, ਇੱਦਾਂ ਬੰਦ ਕਰਕੇ ਥੋੜ੍ਹਾ ਗੱਲ ਹੈ, ਗਲਤ ਹੈਗਾ ਵੈਸੇ। ਫੋਰਨ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਹੁੰਦੇ, ਸਾਰੇ ਕੰਮ ਚੱਲਦੇ ਰੂਟੀਨ ਦੇ ਵਿੱਚ, ਅਤੇ ਲੋਕ ਆਪਣੇ ਆਪਣੇ ਕੰਮ ਕਰਦੇ ਆ, ਦਿਲੋਂ ਹੁੰਦੀ ਨਾ ਸ਼ਾਮ, ਮੈਂ ਸਾਰੀ ਗੱਲ ਕਹਿ ਰਿਹਾ ਦਿਲੋਂ ਹੁੰਦੀ, ਜੇ ਦਿਲੋਂ 'ਚ ਨਹੀਂ ਉੱਦਾਂ ਬੰਦ ਕਰਨ ਦਾ ਕੋਈ ਫਾਇਦਾ, ਕੋਈ ਲੋਕ ਜਾ ਰਹੇ ਆ ਦੁਖੀ ਹੋ ਰਹੇ ਆ। ਹੋਸਪਿਟਲ ਚ ਕੋਈ ਪੁੱਛਦਾ ਨਹੀਂ ਹੈ, ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ, ਹੋਸਪਿਟਲ ਚ ਕੋਈ ਇਲਾਜ ਨਹੀਂ ਹੈ, ਸਭ ਆਈਸ ਵਾਸ਼ ਹੈਗਾ, ਅਖਬਾਰਾਂ ਕੱਢ ਲਓ, ਦਵਾਈਆਂ ਫਰੀ, ਯੇ ਫਰੀ, ਫਲਾਣਾ ਫਰੀ, ਕਦੇ ਜਾਓ ਹੋਸਪਿਟਲ, ਮੇਰੇ ਵਰਗਾ ਪੜ੍ਹਿਆ ਲਿਖਿਆ ਬੰਦਾ ਛਦਾਈ ਬਣ ਜਾਂਦਾ, ਕਦੇ ਘੁਮਾ ਘੁਮਾ ਕੇ। ਇਹ ਸੀਗੀ ਆਮ ਲੋਕਾਂ ਦੀ ਰਾਏ, ਅਤੇ ਆਮ ਲੋਕਾਂ ਦੀ ਰਾਏ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਸ ਬਾਬਤ ਕੀ ਕੁਛ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਕੀ ਕਹਿਣਾ ਚਾਹੁੰਦੇ ਨਹੀਂ, ਦੇਖੋ ਲੋਕ ਕੋਪਰੇਟ ਕਰ ਵੀ ਰਹੇ ਨੇ, ਬਟ ਅੱਜ ਜਿਹੜਾ ਹੈਗਾ ਡੀਸੀ ਸਾਹਿਬ ਦਾ ਹੁਕਮ ਹੈ ਕਿ ਆਪਾਂ 11 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜੀ ਮੂਵਮੈਂਟਸ ਆ ਵਹੀਕਲ ਉਹ ਬੰਦ ਕਰਾਵਾਂਗੇ, ਤਾਂ ਕਿ ਸ਼ਰਧਾਂਜਲੀ ਦੇ ਸਕੇ ਜੋ ਲੋਕ ਕਰੋਨਾ ਵਿੱਚ ਡੈਥ ਕੇਸ ਹੋਏ ਨੇ, ਉਹਨਾਂ ਦੇ ਲਈ ਆਪਾਂ ਸ਼ਰਧਾਂਜਲੀ ਲਈ 1 ਘੰਟੇ ਦਾ ਮੂਵਮੈਂਟਸ ਬੰਦ ਕੀਤੀ ਹੋਈ। ਅਤੇ ਸਰ ਜੋ ਲੋਕ ਨਹੀਂ ਇਹਨੂੰ ਮੰਨਣਗੇ, ਕਿਆ ਉਹਨਾਂ ਦੇ ਖਿਲਾਫ਼ ਕਾਰਵਾਈ ਵੀ ਕੀਤੀ? ਲੋਕ ਕੋਪਰੇਟ ਕਰ ਰਹੇ, ਜੋ ਹੈ ਮੂਵਮੈਂਟ ਜਿਨ੍ਹਾਂ ਨੇ ਆਪਣਾ ਕਾਰਵਾਈ ਕਰਨੀ ਹੈ, ਡੇਲੀ ਅਪ ਡਾਊਨ ਕਰ ਰਹੇ ਆ, ਉਹ ਵਹੀਕਲਸ ਖੜ੍ਹੇ ਨੇ, 1 ਘੰਟੇ ਲਈ ਆਪਾਂ ਮੂਵਮੈਂਟਸ ਬੰਦ ਕੀਤੀ ਹੋਈ। ਨੈਕਸਟ ਸੈਟਰਡੇ ਵੀ ਸਰ ਇਹੀ ਸੇਮ ਰਹੇਗਾ ਕਿ ਹਜੇ ਤੱਕ ਗਾਈਡਲਾਈਨ? ਦੇਖੋ ਜੋ ਗਾਈਡਲਾਈਨਸ ਹੈਗੇ ਆਪਾਂ ਉਹਨੂੰ ਹੀ ਕੰਪਲੇਂਟਸ ਕਰਾਵਾਂਗੇ। ਇਸ ਹੁਣ ਤੱਕ ਦੀਆਂ ਖਬਰਾਂ, 10 ਦਿਨ ਖਬਰਾਂ ਲੈ ਕੇ ਫਿਰ ਮਿਲਾਂਗੇ, ਦੇਖਦੇ ਰਹੋ ਚੱਕਦੇ ਟੀਵੀ। ਸਤਿ ਸ਼੍ਰੀ ਅਕਾਲ।